हाँ जी अस्सलाम आहो उधर ही लै जाने कमरे का दरवाजा अच्छा ਇਹ ਲਾਬੀ ਹੈ ਗਲੀ ਦੀ ਅੱਛਾ ਇਹਦੇ ਵਿੱਚ ਜਾਣ ਵਾਸਤੇ ਤੇ ਉਹਦੇ ਵਿੱਚ ਜਾਣ ਵਾਸਤੇ ਰਾਹ ਆ ਤੂੰ ਹੈ ਜੈਸਾ ਉਹ ਤੋਂ ਲੈ ਕੇ ਇੱਥੋਂ ਤੱਕ ਕੋਈ ਵੀ ਜਗ੍ਹਾ ਜਿਹੜੀ ਓਪਨਿੰਗ ਹੈ ਸਾਰੀ ਇਹ ਖਾਲੀ ਜਗ੍ਹਾ ਇਸ ਤੋਂ ਅਗਾਂ ਤੁਸੀਂ ਜਾ ਸਕਦੇ ਹੋ ਇੱਥੇ ਆ ਸਕਦੇ ਹੋ ਇਹ ਜਿੱਥੇ ਮੈਂ ਟੁਰਨਾ ਪਿਆ ਇੱਥੇ ਚਲੋ ਇੱਕ ਉਹ ਪੈ ਗਿਆ ਉਹਨੂੰ ਕਰ ਲੈਣੇ ਉਹ ਵਿੱਚ ਵੀ ਹੈ ਉਹ ਵੀ ਹਾਂ ਆਓ ਡੱਬੀ ਵਿੱਚੋਂ ਸੱਟ ਲਓ ਹਾਂ ਇੱਥੇ ਆ ਗਿਆ ਡੱਬੀ ਵਿੱਚ ਨਹੀਂ ਉਹ ਆਇਆ ਇਹ ਪੈਪ ਛੱਡੇ ਹੈ ਇਹ ਜਿਹੜਾ ਇਹ ਪੈਪ ਹੈ ਨਾ ਇਹ ਖਲੋ ਆ ਗਈ ਸਾਡੀ ਕੋਲ ਚੇਂਜ ਹੋ ਗਈ ਇੱਥੇ ਬੈਂਡ ਲਾਓ ਛੱਡੋ ਹਾਂ ਫਿਰ ਟੂ ਵੇ ਇੱਥੇ ਬੰਦਾ ਤੂੰ ਹਾਂ ਛੱਡੋ ਇਹ ਵੀ 4 ਇੰਚ ਦੀ ਦੀਵਾਰ ਹੈ ਉੱਤਰੀ ਹਾਂ 4 ਇੰਚ ਇੱਧਰ ਪਰ ਕਮਰੇ ਹੀ ਪਾ ਲਓ ਥੋੜਾ ਕਰ ਲਓ ਜਾਨੀ ਹਾਂ ਉਹਨੂੰ ਨਾ ਖਲਵਾ ਕੇ ਡੱਬੀ ਦੇ ਕੇ ਤੇ ਇੱਥੇ ਐਂ ਖਲਵਾ ਲਓ ਉੱਥੋਂ ਟੂ ਵਿੱਚ ਚੁੱਕੀ ਜਾਂ ਜਾਣਗੇ ਉਹ ਮੈਨਾਂ ਆਹੋ 2ਵੇ ਵਿੱਚ ਵੀ ਮੇਨ ਆ ਜੇ ਦੀ ਇਹਦੇ ਵਿੱਚੋਂ ਡੱਬੀ ਚ ਲੈ ਜਾਓ ਨੇੜੇ 2ਵੇ ਵੀ ਦੀ ਹਰਸ਼ਾ ਵਿੱਚ ਹੀ ਆ ਜੇ ਦੀ ਹਾਂ ਮੇਨ ਵੀ ਆ ਜੇ ਦੀ ਇਹ ਵੀ ਠੀਕ ਹੈ ਇਹ ਹੀ ਕਰੋ ਨਹੀਂ ਨਹੀਂ ਨੇੜੇ ਕਰ ਲਓ ਉਹਦਾ ਤੂੰ ਬੈਂਡ ਲਾਣਾ ਉਹਦਾ ਬੈਂਡ ਲਾਓ हाँ जी अस्सलाम वालेकुम मैं कहा दोस्तों को एक और वीडियो जो है ना दिखाई जाए ये जनाब 4 मरले का मकान है इसकी ये वीडियो हमने बनाई है आप दोस्तों के लिए ये जनाब स्विच है डाउन वो वहाँ एसी है ये 2 लाइट्स छत पे हैं और एक जो है 2 दीवारों पे हैं एक यूपीएस के लिए और एक दूसरी ये जो किचन है जनाब ये उसका हमने छत के ऊपर छोटा फ़ैन लगाया है और इसके साथ ये एसी का है और ये 2 लाइट्स हैं एक इधर डाउन लाइट्स और इधर ये स्विच वगैरह लगेंगे हाँ जी क्या हाल है ठीक है